ਫਗਵਾੜਾ ਵਿਖੇ ਸਾਬਕਾ ਕੌਂਸਲਰ ਕੁਸਮ ਸ਼ਰਮਾ ਨੇ ਦੋ ਵਿਅਕਤੀਆਂ ਵੱਲੋਂ ਠੱਗੀ ਮਾਰਨ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਸੁਣਵਾਈ ਨਾ ਹੋਣ ਦੇ ਚੱਲਦਿਆਂ ਅੱਜ ਫਗਵਾੜਾ ਐਸਪੀ ਦਫ਼ਤਰ ਦੇ ਅੱਗੇ ਧਰਨਾ ਲਗਾਇਆ। ਕੁਸਮ ਸ਼ਰਮਾ ਨੇ ਦੱਸਿਆ ਕਿ ਦੋ ਵਿਅਕਤੀਆਂ ਨੇ ਉਸ ਨੂੰ ਕਰਜ਼ਾ ਲੈਣ ਦੇ ਝੂਠੇ ਝਾਂਸੇ ਵਿੱਚ ਫਸਾ ਕੇ ਉਸ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਸ ਮਾਮਲੇ ਸੰਬੰਧੀ SSP ਕਪੂਰਥਲਾ ਨੂੰ ਜਨਵਰੀ ਮਹੀਨੇ ਤੋਂ ਲਿਖਤ ਸ਼ਿਕਾਇਤ ਦਿੱਤੀ ਹੋਈ ਹੈ, ਪਰ 5 ਮਹੀਨੇ ਬੀਤਣ ਤੋਂ ਬਾਅਦ ਵੀ ਪੁਲਿਸ ਉਹਨਾਂ ਨੂੰ ਕੋਈ ਹੱਥ ਸਿਰਾ ਨਹੀਂ ਫੜਾ ਰਹੀ। ਕੁਸਮ ਸ਼ਰਮਾ ਨੇ ਆਰੋਪ ਲਗਾਉਂਦਿਆਂ ਕਿਹਾ ਕਿ ਉਹਨਾਂ ਨੂੰ ਇਸ ਮਾਮਲੇ ਵਿੱਚ ਖੱਜਲ ਖੁਆਰ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਨੇ SP ਦਫ਼ਤਰ ਫਗਵਾੜਾ ਅੱਗੇ ਧਰਨਾ ਦਿੱਤਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਨਿਆਂ ਦਵਾਇਆ ਜਾਵੇ। ਮੇਰੇ ਨਾਲ ਠੱਗੀ ਮਾਰੀ ਗਈ ਹੈ ਔਰ ਮੈਂ ਠੱਗੀ ਮਾਰਨ ਦੇ ਸੰਬੰਧ ਵਿੱਚ ਮੈਂ ਇੱਕ ਦਰਖਾਸਤ SSP ਕਪੂਰਥਲਾ ਜੀ ਨੂੰ ਦਿੱਤੀ ਸੀਗੀ। ਉਹਨਾਂ ਨੇ ਜਿਹੜੀ ਮੇਰੀ ਇਹ ਦਰਖਾਸਤ ਆ ਉਹ ਇੱਥੇ ASP ਸਾਹਿਬ ਨੂੰ ਮਾਰਕ ਕੀਤੀ। ASP ਸਾਹਿਬ ਨੇ ਸਤਨਾਮਪੁਰਾ ਥਾਣੇ ਭੇਜ ਦਿੱਤੀ। ਸਤਨਾਮਪੁਰਾ ਵਾਲਿਆਂ ਨੇ 10 ਕੁ ਦਿਨ ਰੱਖ ਕੇ ਇਹ ਮਤਲਬ ਕਿ ਕਿਹਾ ਕਿ ਤੁਹਾਡਾ ਇਹ ਜਿਹੜਾ ਬਕੂਆ ਇੱਧਰਲਾ ਨਹੀਂ ਬਣਦਾ, ਅਤੇ ਉਹਨਾਂ ਨੇ ਫਿਰ ਦੁਬਾਰਾ ASP ਆਫਿਸ ਭੇਜ ਦਿੱਤੀ। ਫਿਰ ਦੁਬਾਰਾ ਉਹ ਜਿਹੜੀ ਦਰਖਾਸਤ ਸੀ SHO ਸਿਟੀ ਫਗਵਾੜਾ ਨੂੰ ਦਿੱਤੀ ਗਈ ਜਤਿੰਦਰ ਸਿੰਘ ਨੂੰ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਵਾ ਵੀ ਬੰਦੇ ਗੰਦੇ ਆ, ਵੀ ਮੈਂ ਤੁਹਾਨੂੰ ਇਨਸਾਫ ਦਵਾਊਂਗਾ। 4-5 ਦਿਨਾਂ ਬਾਅਦ ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਉਹ ਇੱਥੋਂ ਚਲੇ ਗਏ। ਹੁਣ ਜਿਹੜੀ ਦਰਖਾਸਤ ਆ ਉਹ ਥਾਣੇ ਸਿਟੀ ਦੇ ਵਿੱਚ ਆ। ਪਹਿਲਾਂ ਲਖਵਿੰਦਰ ਸਿੰਘ ਉਹਨਾਂ ਕੋਲ ਮਤਲਬ ਕਿ ਦਰਖਾਸਤ ਮੇਰੀ ਮਾਰਕ ਹੋਈ, ਅਤੇ ਜਦੋਂ ਇਹਨੂੰ ਸੱਦਿਆ, ਪਹਿਲੀ ਗੱਲ ਤਾਂ ਇਹ ਵੀ ਉਹਨਾਂ ਨੇ ਜਿਹੜਾ ਮੇਅਰ ਦਾ ਭਰਾ ਆ ਉਹਨੂੰ ਤਾਂ ਸੱਦਿਆ ਹੀ ਨਹੀਂ। ਦੂਜੇ ਨੂੰ ਜਦੋਂ ਸੱਦਿਆ ਤਾਂ ਉਹ ਕਹਿੰਦਾ ਜੀ ਮੈਂ ਇਹ ਕੰਮ ਹੀ ਨਹੀਂ ਕਰਦਾ, ਅਤੇ ਮੈਂ ਇਹਦੇ ਕੋਲ ਪੈਸੇ ਕਾਹਦੇ ਮਤਲਬ ਕਿ ਲਏ ਆ। ਜਦੋਂ ਥੋੜ੍ਹੀ ਜਿਹੀ ਪੁੱਛ ਪੜਤਾਲ ਹੋਈ ਤਾਂ ਕਹਿੰਦਾ ਜੀ ਮੈਂ ਇੱਦਾਂ ਆ, ਮੈਂ ਪੈਸੇ ਦੇ ਦਿੰਦਾ ਥੋੜ੍ਹੇ ਥੋੜ੍ਹੇ ਕਰਕੇ ਦੇ ਦਿੰਦਾ। ਮੇਰੀ ਕਹਿ ਕੇ ਕਹਿੰਦਾ ਜੀ ਮੇਰੀ ਕੁੜੀ ਦਾ ਵਿਆਹ ਆ, ਤੁਸੀਂ ਇੱਦਾਂ ਦੀ ਗੱਲ ਨਾ ਕਰੋ ਵੀ ਅਸੀਂ ਤੁਹਾਡਾ ਜਿਹੜਾ ਹੈਗਾ ਆ ਮੈਂ ਪੈਸੇ ਦੇ ਦਿੰਦਾ। ਅਤੇ ਮੈਨੂੰ ਸਾਰਿਆਂ ਨੇ ਕਿਹਾ ਵੀ ਚਲੋ ਜੇ ਕੁਛ ਦੇਣਾ ਚਾਹੁੰਦਾ ਤਾਂ ਆਪਣਾ ਮਤਲਬ ਕਿ ਤੂੰ ਲੈ ਲਾ ਅਤੇ ਆਪਣਾ ਕੰਮ ਕਰ। ਹੁਣ ਇਹਨੇ ਨੇ ਕੀ ਕੀਤਾ, ਹੁਣ ਦਰਖਾਸਤ ਜਿਹੜਾ SHO ਜਿਹੜਾ ਦੇਖੋ ਸੀਗੀ ਉਹਨੇ ਪਹਿਲਾਂ ਮੈਨੂੰ ਕਹਿੰਦਾ ਮੈਨੂੰ ਕੰਪਿਊਟਰ ਲੈ ਦੇ। ਮੈਂ ਹੁਣ ਕਿਹਾ, ਮੈਂ ਕਿਹਾ ਕੰਪਿਊਟਰ ਤੈਨੂੰ ਭਾਈ ਮੈਂ ਲੈ ਦਿੰਦੀ, ਪਹਿਲਾਂ ਮੇਰਾ ਆਹ ਤੁਸੀਂ ਜਿਹੜਾ ਹੈਗਾ ਮਸਲਾ ਹੱਲ ਕਰ ਦਿਓ। ਉਹ ਲਖਵਿੰਦਰ ਸਿੰਘ SHO ਸੀਗਾ ਜਿਹੜਾ ਸਾਬਕ ਸਰ, ਅਤੇ ਉਹ ਫਿਰ ਉਹਨਾਂ ਦੀ ਬਦਲੀ ਹੋ ਗਈ। ਉਹ ਦਰਖਾਸਤ ਮੇਰੀ ਕਈ ਦਿਨ ਫਿਰ ਉੱਥੇ ਮੁਨਸ਼ੀਆਂ ਕੋਲ ਪਈ ਰਹੀ, ਅਤੇ ਫਿਰ ਉਹ ਕਿਹੜਾ ASI ਸਬ ਇੰਸਪੈਕਟਰ ਜਿਹੜਾ ਬਣਿਆ ਸੀ ਓਂਕਾਰ ਸਿੰਘ ਕੋਲ ਆ ਗਈ। ਹੁਣ ਓਂਕਾਰ ਸਿੰਘ ਦੀ ਵੀ ਬਦਲੀ ਹੋ ਗਈ, ਲੇਕਿਨ ਇਹਨਾਂ ਦੇ ਪ੍ਰਭਾਵ ਦੇ ਕਾਰਨ ਮੇਰੀ ਮਤਲਬ ਕਿ ਉਹਦੇ ਕੋਈ ਇਨਸਾਫ ਨਹੀਂ ਮਿਲ ਰਿਹਾ ਕਿਸੇ ਪਾਸਿਓਂ। ਵਾਰ ਵਾਰ ਕਦੀ ਸਤਨਾਮਪੁਰੇ ਥਾਣੇ, ਕਦੀ ਸਿਟੀ ਥਾਣੇ, ਤਾਂ ਕਦੀ ਪਤਾ ਨਹੀਂ ਕਿੰਨੇ ਕੁ ਚੱਕਰ ਕੱਢ ਕੇ ਮੈਂ ਪੈਸੇ। ਮੈਨੂੰ ਇਹ ਕਹਿੰਦੇ ਸੀ ਕਿ ਤੁਹਾਨੂੰ ਨਾ ਲੋਨ ਲੈ ਕੇ ਦੇ ਦਿੰਦੇ, ਵੀ ਅਸੀਂ ਲੋਕਾਂ ਕੋਲ ਜਿਹੜਾ ਹੈਗਾ ਆ ਵੀ ਅਸੀਂ 10% 15% ਨੇ ਤੁਹਾਡੇ ਕੋਲ 10% ਲਵਾਂਗੇ। ਇਹ ਕਹਿ ਕੇ ਕਿ ਤੁਹਾਡਾ 1,20,00,000 ਦਾ ਤੁਹਾਡਾ ਜਿਹੜਾ ਲੋਨ ਆ ਉਹ ਸੈਂਕਸ਼ਨ ਹੋ ਗਿਆ ਵਾ। ਇਹਨਾਂ ਨੇ ਜਿਹੜੇ ਆਪਣੇ ਪੈਸੇ ਐਡਵਾਂਸ 'ਚ ਹੀ ਆਪਣੇ ਲੈਣੇ ਸ਼ੁਰੂ ਕਰ ਦਿੱਤੇ। ਜਦੋਂ ਉਹ ਪਤਾ ਕੀਤਾ ਵੀ ਉੱਥੇ ਸਾਡਾ ਮਤਲਬ ਕਿ ਕੋਈ ਉਹ ਜਿਸ ਜਗ੍ਹਾ 'ਤੇ ਕਹਿੰਦੇ ਸੀ ਵੀ ਉਹ ਉੱਥੇ ਕੋਈ ਮਤਲਬ ਕਿ ਲੋਨ ਲਾਉਣ ਦਾ ਕੋਈ ਚੱਕਰ ਨਹੀਂ ਸੀ, ਮੈਂ ਇਹਨਾਂ ਨੂੰ 10 ਲੱਖ ਰੁਪਈਆ ਦੇਣਾ ਸੀ, ਇਹ 8 ਲੱਖ ਰੁਪਈਆ ਮੇਰੇ ਕੋਲ ਲੈ ਕੇ ਜਾ ਚੁੱਕੇ ਆ। ਅਤੇ ਜਿਹੜਾ ਹੈਗਾ ਹੈ ਦੀਪਕ ਖੋਸਲਾ, ਇਹਨੇ ਮਤਲਬ ਕਿ ਲਾਗਡਾਟ ਦੇ ਨਾਲ ਇੱਕ ਹੋਰ ਕੇਸ ਦੇ ਵਿੱਚ ਵੀ ਪੁਲਿਸ ਦੇ ਨਾਂ ਦੇ ਵੀ ਮੇਰੇ ਕੋਲ ਪੈਸੇ ਖਾਧੇ। ਮੈਨੂੰ ਮਤਲਬ ਕਿ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਸਾਰਿਆਂ ਨੂੰ ਸ਼ਹਿਰ ਦੇ ਤਕਰੀਬਨ ਸਾਰਿਆਂ ਨੂੰ ਮੈਂ ਮਿਹਨਤ ਕਰ ਚੁੱਕੀ ਹਾਂ ਵੀ ਕਿਸੇ ਪਾਸੇ ਕੋਈ ਹੱਲ ਹੋਵੇ, ਪਰ ਨਹੀਂ। ਪਰ ਇਹਦੇ ਬ੍ਰਦਰ ਨੂੰ ਵੀ ਮੈਂ ਦੱਸ ਚੁੱਕੀ ਹਾਂ, ਹੋਰ ਸਾਰਿਆਂ ਆ ਇਹਨਾਂ ਨੇ ਮੈਨੂੰ ਮਤਲਬ ਕਿ ਕਹਿੰਦੇ ਚੱਲ ਤੁਹਾਨੂੰ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਦੇ ਦਿੰਦੇ ਹਾਂ। 2 ਵਾਰੀ ਮੈਨੂੰ ਉਹਨੇ ਜਿਹੜਾ ਗੋਪਾਲ ਦੁੱਗਲ ਆ ਉਹਨੇ ਦਿੱਤੇ ਆ ਪੈਸੇ 20,000 ਕਰਕੇ। ਤਾਂ ਉਹ ਤੋਂ ਬਾਅਦ ਇਹਨਾਂ ਨੇ ਹੁਣ ਕੀ ਕੀਤਾ ਹੈਗਾ ਵਾ, ਅਸੀਂ ਇਹ ਕਹਿੰਦੇ ਜੀ ਹੁਣ ਤਾਂ ਕਹਿੰਦੇ ਵੀ ਸੋਮ ਪ੍ਰਕਾਸ਼ ਕੋਲ ਕਹਿੰਦੇ ਟਿਕਟ ਆ ਗਈ ਆ, ਤਾਂ ਹੁਣ ਸਾਨੂੰ ਹੁਣ ਕੀ ਕਰ ਕੋਈ ਸਕਦਾ, ਹੁਣ ਤੁਹਾਨੂੰ ਕਾਹਦੇ ਪੈਸੇ। ਇਹ ਖੋਸਲਾ ਪਰਿਵਾਰ। ਬਿਊਰੋ ਰਿਪੋਰਟ, ਸਾਈ ਟੀਵੀ। ਸਾਂਝੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।